बिस्मिल्लाहिर्रहमानिर्रहीम। मेरे कारवां में शामिल कोई कम नजर नहीं है, मेरे कारवां में शामिल कोई कम नजर नहीं है, जो न मिट सके वतन पर मेरा हम सफर नहीं है। दरे गैर पर हमेशा, दरे गैर पर हमेशा तुम्हें सर झुकाए देखा, कोई ऐसा दाग सजदा मेरे नाम पर नहीं है। और किसी संग दिल के दर पर, किसी संग दिल के दर पर मेरा सर नहीं झुकेगा, मेरा सर नहीं रहेगा, मुझे इसका डर नहीं है। मेरे भाई वाजिब उल एहतराम साहबजादा फकीर गुलाम मईउद्दीन साहब, जनाब हुमैर हयाज खान रोकड़ी साहब, जनाब मलिक फिरोज जड़िया साहब स्टेज से बैठे हुए, मेरे दोस्त मजदीन इलाका के सामने पंडाल मौजूद, मेरे पिपला शहर और उसके अलावा गिरदो नवा इतु भी साथी आए बैठे आओ, अस्सलाम वालेकुम। मैं आज गल्ला करनी है, लेकिन गल्ला मैं अपनी नहीं करनी है, गल्ला आवाम दी करनी है, खासकर अपने पिपला शहर दी करनी है। ते उदे विच एक ता मैंने सारे संगियों का रूह पे ऐसा जलसा करूं रेलवे ग्राउंड या चैनो वाली मार्केट है उठे, तो मैं उन्हें आख्या जी मैं गल्ला करनी है, वो कह चुन कह कॉलेज करा दी, नहीं मैं जी गल्ला करनी है, वो चौक मेन बाजार से खलो के करा दी, तो मैं उसे खलो के गल्ला करी सा, क्योंकि मैं क्या आख्या मैं खौफ सिर्फ खुदा दे होर किसी जात का खौफ को नहीं। सारा मकसद तुसा इतने पिछला पांच साल ऐसा रहे हैं फ्रंट से रहे हैं, बिल्कुल फ्रंट से रहे हैं, ज्यादा नाल रहे हैं ना, मैं क्यों तैयारी अपनी तकरीरी संगियां था के ले आके था, मैं के साथ बुजुर्गों की तरफ नसीहत भी है ते वसीयत भी है कि जनरल रावण है उसे भी पता होवे ते जना मुखालफत या मुखालफत करनी होवे उसे भी पता होवे बेचारे मुनाफा का राह नहीं रखना। तो पिछले साल त्रै चार साल जो गुजारे स्वागत है बिल्कुल फ्रंट से गुजारे, तो ये आज पिपला शहर से मेन चौक खिलो के आदतियां कि अगर कोई मफाद चाहे कोई फायदा चाहे तो सिर्फ आवाम का चाहे, अपने पिपला शहर का चाहे, अपनी जात का कोई फायदा नहीं चाहिए। सैकड़ा काम भी कराए, संगियां ने काम भी कराए, कई मेरे संगी बैठी हो थे एजुकेशन हेल्थ दूसरे जो डिपार्टमेंट है उन्होंने भी मेरे ख्याल में सैकड़ा तबादले कराए हो थे। आज भरे बाजार से भी पूरे पंडाल से भी मैं ऐलान करना चाहना कि अगर किसी संगी का मेरे उत्ते कोई एक रुपया भी है तो मेरे घरबार को नाप सकते कि मैं कहना खादा होवे या करप्शन की होवे। इस गल का मैं ये होता ही योग एहतसाब पांच साल बाद ना जेड़े ऐसा पेश थी ना थोड़े अगू इकदार गुजार के ये इलेक्शन सारा एहतसाब होता है, एक मेरा नहीं बाकी का भी किया करो, थानी पता इतने कौन कौन हाल मेरे नाल होर जेड़े फ्रंट से रहे हैं, तो मैं काम भी कराए कोशिश की थी भाई मेरे होर काम थी मैं, लेकिन मैं ये गल तो आखा कैसा दरिया के नाल रह के भी प्यासे रह गए हाल तक, रोड बन महीना तरक्की नहीं होती, किसी इलाके का रोड बन महीना बेशक तरक्की होती है लेकिन उस दे विच आवाम को बुनियादी सहूलियात की भी जरूरत होती है। अजान असर का वक्त हो गया है इसलिए थोड़ा सा वेट कर रहे हैं। पिपला शहर बैन बाजार में मुस्लिम लीग नून का जलसा हो रहा है, मुजफ्फर खैल बरादरी के मुजफ्फर अब्बास खान इस वक्त स्टेज पर तकरीर कर रहे हैं।
ਦੁਬਾਰਾ ਉਠਾਉ ਮੈਂ ਰੱਬ ਆਪਣਾ ਜਿਹੜਾ ਬਹਾਲ ਕਰਾਂ ਕਿ ਮੇਰਾ ਮਕਸਦ ਸਿਰਫ ਆਵਾਮ ਦੀ ਖਿਦਮਤ ਹੈ, ਹੋਰ ਕੋਈ ਮਕਸਦ ਨਹੀਂ ਪਾਉਣਾ। ਮੈਂ ਨਾ ਚਾਹੁੰਦਾ ਕਿ ਮੈਂ ਡੇਰਾ ਦੀ ਸਿਆਸਤ ਨੂੰ ਆਵਾਮ ਵਿੱਚ ਆਣਨਾ ਚਾਹੁੰਦਾ, ਚੌਕਾਂ ਦੀ ਸਿਆਸਤ ਨੂੰ ਆਵਾਮ ਦੇ ਵਿੱਚ ਆਣਨਾ ਚਾਹੁੰਦਾ ਕਿ ਆਵਾਮ ਆਪਣੇ ਫੈਸਲੇ ਆਪ ਕਰੇ, ਆਵਾਮ ਇਤਨੀ ਖੁਦ ਮੁਖਤਿਆਰ ਹੋਵੇ ਕਿ ਆਪਣੇ ਫੈਸਲੇ ਕਰੇ, ਕਿਉਂਕਿ ਇਹ ਵੋਟ ਆਮ ਕੀਮਤ ਨਹੀਂ ਹੁੰਦੀ, ਇਹ ਬੜਾ ਕੀਮਤੀ ਹੁੰਦਾ। ਤੇ ਮੈਂ ਹੁਮੈਰ ਖਾਨ ਨੂੰ ਅਕਸਰ ਤੁਹਾਡੀ ਜਮਾਤ ਦਾ ਨਾਰਾ ਕਿ ਵੋਟ ਨੂੰ ਇੱਜ਼ਤ ਦਿਓ, ਲੇਕਿਨ ਮੈਂ ਅਕਸਰ ਵੋਟ ਨੂੰ ਵੀ ਇੱਜ਼ਤ ਦਿਓ ਲੇਕਿਨ ਵੋਟਰ ਨੂੰ ਵੀ ਇੱਜ਼ਤ ਦਿਓ। ਅਗਰ ਵੋਟਰ ਦੀ ਇੱਜ਼ਤ ਹੋਸੀ ਤਾਂ ਵੋਟ ਦੀ ਇੱਜ਼ਤ ਹੋਸੀ। ਮਕਸਦ ਹੀ ਸਾਡਾ ਹੈ ਕਿ ਆਵਾਮ ਦੀ ਇੱਜ਼ਤ ਬਹਾਲ ਰਹੇ। ਉਸ ਤੋਂ ਬਾਅਦ ਜਿਹੜਾ ਫੈਸਲਾ ਅਸਾਂ ਕੀਤਾ, ਇਸ ਨੂੰ ਸਿਰਫ ਅਸਾਂ ਜਿਹੜਾ ਫੈਸਲਾ ਰੱਖਾ ਕਿ ਸਾਡੇ ਪਿਪਲਾ ਸ਼ਾਹ ਦੀ ਤਰੱਕੀ ਹੋਵੇ, ਆਪਣੇ ਇਲਾਕੇ ਦੀ ਤਰੱਕੀ ਹੋਵੇ। ਅਸਾਂ ਚਾਹੁੰਦੇ ਹਾਂ ਕਿ ਇਹ ਨੁਮਾਇੰਦੇ, ਕਿਉਂਕਿ ਆਉਣ ਵਾਲਾ ਵਕਤ ਨਜ਼ਰ ਆਉਂਦਾ ਪਿਆ ਕਿ ਮੁਸਲਿਮ ਲੀਗ ਨੂੰ ਵੀ ਹਕੂਮਤ ਪੜਨੀ ਹੈ, ਅਸਾਂ ਨਾ ਹੀ ਚਾਹੁੰਦੇ ਕਿ ਅਸਾਂ ਕੋਈ ਅਜਿਹਾ ਫੈਸਲਾ ਕਰੂੰਗਾ ਕਿ ਜਿਸ ਦੇ ਵਿੱਚ ਸਾਡੇ ਸ਼ਹਿਰ ਦਾ ਨੁਕਸਾਨ ਥੀ ਰਿਹਾ, ਸਾਡੇ ਇਲਾਕਿਆਂ ਦਾ ਨੁਕਸਾਨ ਥੀ ਰਿਹਾ। ਪਿਛਲਾ ਦੌਰ ਜਿਹੜਾ ਗੁਜ਼ਰਿਆ ਬੜਾ ਸੁਨਹਿਰੀ ਦੌਰ ਹੈ, ਸ਼ਾਇਦ ਇਹ ਜਿਹਾ ਦੌਰ ਬਲਾ ਸਾਹਿਬ ਤਾਰੀਖ ਵਿੱਚ ਦੁਬਾਰਾ ਨਸੀਬ ਨਾ ਥੀਵੇ, ਕਿਉਂਕਿ ਵਜ਼ੀਰ ਆਜ਼ਮ ਸਾਡੇ ਜ਼ਿਲ੍ਹੇ ਦਾ ਹੈ, ਲੇਕਿਨ ਉਸ ਜ਼ਿਲ੍ਹੇ ਦੇ ਵਜ਼ੀਰ ਆਜ਼ਮ ਹੋਣ ਦੇ ਬਾਵਜੂਦ ਅੱਜ ਵੀ ਸਾਰਾ ਹਸਪਤਾਲ ਅਗਰ ਕੋਈ ਮਰੀਜ਼ ਨੂੰ ਗਿਣਵੀ ਹੈ ਤਾਂ ਉਹ ਅਜੇ ਮੀਆਂ ਵਾਲੀ ਗਿਣ ਵਜੋ, ਤੇ ਮੀਆਂ ਵਾਲੀ ਗਿਣ ਵਜੋ ਤਾਂ ਅਜੇ ਦੀ ਪਿੰਡੀ ਗਿਣ ਵਜੋ, ਕਮ ਅਜ ਕਮ ਗੁਜ਼ਾਰ ਦਾ ਅਜੇ ਨਾ ਕਿ ਉਹ ਬੜਾ ਨਲਾਇਕ ਆਈ, ਲੇਕਿਨ ਮੈਂ ਤਾਂ ਚਾਹੇ ਉਹ ਜਿੱਤਰੇ ਵੀ ਨਲਾਇਕ ਆਈ, ਉਸ ਆਪਣੇ ਤੋਸੇ ਨੂੰ ਆਪਣੇ ਡੇਰਾ ਗਾਜ਼ੀ ਖਾਨ ਨੂੰ ਰੰਗ ਲਾ ਦਿੱਤੇ, ਉਸ ਉੱਥੇ ਇਹ ਜੇ ਕੰਮ ਕਰਾਏ ਕਿ ਲੋਕਾਂ ਨੂੰ ਇੱਥੇ ਲਾਹੌਰ ਜਾਂ ਇਸਲਾਮਾਬਾਦ ਵਜਣ ਦੀ ਲੋੜ ਨਹੀਂ ਪੈਂਦੀ, ਸਹੂਲਤ ਜਿਹੜੀਆਂ ਸਿਹਤ ਅਰਜੀਆਂ ਉਹਨਾਂ ਨੂੰ ਆਪਣੇ ਡੇਰਾ ਗਾਜ਼ੀ ਖਾਨ ਵਿੱਚ ਮਿਲਦੀਆਂ ਜਾਂ ਤੋਸਾ 'ਚ ਮਿਲਦੀਆਂ। ਕਿਆ ਮੀਆਂ ਵਾਲੀ ਦੀ ਆਵਾਮ ਦਾ ਹੱਕ ਉਹਦਾ ਹੀ ਕਿੱਥੇ ਇੱਕ ਅੱਛਾ ਹਸਪਤਾਲ ਹੋਵੇ, ਸਾਰੇ ਲੋਕਾਂ ਦੇ ਹੱਥ ਆਈ, ਬੜੇ ਖੁੱਲੇ ਦਿਲ ਨਾਲ ਲਾਹਸਾਰ ਵੋਟ ਦਿੱਤੇ ਸਾਰੇ ਲੋਕਾਂ ਉਹਨਾਂ ਨੂੰ, ਤੇ ਵਾਕਈ ਅੱਜ ਵੀ ਜਨੂਨ ਨੂੰ ਜੀ ਹਾਰ ਹੈ, ਲੇਕਿਨ ਮੈਂ ਨੌਜਵਾਨਾਂ ਨੂੰ ਆਖਾਂ ਬੇਸ਼ੱਕ ਜਨੂਨ ਤੁਹਾਡਾ ਹੋਵੇ, ਲੇਕਿਨ ਕਮ ਅਜ਼ ਕਮ ਜਿਹੜਾ ਸ਼ਹੂਰ ਤੁਸੀਂ ਆਦੇ ਹੋ ਨਾ, ਮੈਂ ਉਸਨੂੰ ਸ਼ਹੂਰ ਨਾ ਆਖਾਂ ਉਹ ਫਤੂਰ ਹੈ। ਕੱਲ੍ਹ ਤੁਸੀਂ ਇੱਥੇ ਸਾਡੇ ਜ਼ਿਲ੍ਹੇ 'ਚ ਕੀ ਹੋਏ, ਅੱਜ ਤਾਈ ਮੈਂ ਨਾ ਇੱਥੇ ਕਿਸੇ ਸਿਆਸੀ ਦੇ ਹਮਲੇ ਹੋਏ ਹੋਵੇ, ਕਿਤਾ ਪਥਰਾਅ ਹੋਏ ਹੋਵੇ, ਸਾਰੇ ਬਜ਼ੁਰਗਾਂ ਸਾਡਾ ਜ਼ਿਲ੍ਹਾ ਤਾਂ ਗੈਰਤਮੰਦ ਜ਼ਿਲ੍ਹਾ ਸਰੀਰ ਹੈ, ਸਾਨ ਬਜ਼ੁਰਗਾਂ ਇਹ ਤਾਂ ਨਹੀਂ ਸਬਕ ਦਿੱਤਾ ਕਿ ਕਿਸੇ ਮਹਿਮਾਨ ਨਾਲ ਗੈਰ ਸਲੂਕ ਕਰੋ, ਬੇਸ਼ੱਕ ਕੋਈ ਕਿੱਥੇ ਵੋਟ ਦੇਵੇ ਜਿੱਥੇ ਉਹਦਾ ਦਿਲ ਆ ਕੇ ਵੋਟ ਦੇਵੇ, ਲੇਕਿਨ ਕਮ ਅਜ਼ ਕਮ ਜਿਹੜੀ ਅਖਲਾਕ ਹੈ ਉਸ ਨੂੰ ਅਖਲਾਕ ਨੂੰ ਦਿਲ ਹਰਕਤ ਕਹਿਣੀ ਕਰਨੀ ਚਾਹੀਦੀ। ਜਿਹੜੀ ਗੱਲਾਂ ਰਹਿ ਗਈਆਂ ਇਲਾਕੇ ਦੀ ਤਰੱਕੀ ਦੀਆਂ, ਅੱਲਾਹ ਤਾਲਾ ਇਹਨਾਂ ਨੂੰ ਕਾਮਯਾਬ ਕਰੇ, ਹੁਮੈਰ ਹਯਾਤ ਖਾਨ ਰੋਕੜੀ ਤੇ ਮਲਿਕ ਫਿਰੋਜ਼ ਜੋਈਆ, ਇਹਨਾਂ ਦੋਹਾਂ ਉਮੀਦਵਾਰਾਂ ਨੂੰ ਸਾਹਮਣੇ ਵਾਲੇ ਉਮੀਦਵਾਰਾਂ ਨਾਲ ਤੋਲ ਕੇ ਦੇ ਗਿਣੋ, ਤਰੱਕੜੀ ਤੋਲ ਕੇ ਦੇਖੋ, ਤਰਾਜੂ ਤੋਲ ਕੇ ਦੇਖੋ, ਇਹਨਾਂ ਦਾ ਪਲੜਾ ਤੁਹਾਨੂੰ ਭਾਰੀ ਨਜ਼ਰ ਆ ਸੀ ਹਮੇਸ਼ਾ। ਮੈਂ ਤੁਹਾਨੂੰ ਇਤਨਾ ਆਖਾਂ, ਮੈਂ ਤੁਹਾਡੇ ਸ਼ਹਿਰ ਦਾ ਤੁਹਾਡੇ ਇਲਾਕੇ ਦਾ ਮਿੱਠਾ ਫਾਲਾ ਹੋਈ ਹਾਂ, ਕਮ ਅਜ਼ ਕਮ ਮੈਂ ਤੁਹਾਡਾ ਅਗਰ ਨਫ਼ਾ ਨਾ ਕਰੇ ਸਾਂ ਤਾਂ ਨੁਕਸਾਨ ਵੀ ਨਾ ਕਰੇ ਸਾਂ, ਇਹ ਤੁਹਾਨੂੰ ਵਾਅਦਾ ਹੈ। ਤੁਸੀਂ ਇਹ ਦੇਖ ਕੇ ਲਓ ਕਿ ਅਸਾਂ ਜਿਤਨੇ ਵੀ ਅਸਾਂ ਹੈ, ਮੈਂ ਨਾਲ ਅੱਗੇ ਤਾਂ ਮੈਂ ਹੇਕਾ ਹੁਣ ਮੈਂ ਨਾਲ ਫਿਰਾ ਦੇਖੀ ਗਏ, ਚਾਹੇ ਰਾਣਾ ਜ਼ਫਰ ਸਈਦ ਹੈ, ਇਸ਼ਫਾਕ ਖਾਨ ਹੈ, ਇਬਰਾਰ ਖਾਨ ਹੈ, ਅਨਵਾਰ ਖਾਨ ਹੈ, ਅਸਾਂ ਤੁਹਾਡੀ ਸਾਰਾ ਦੀ ਖਿਦਮਤ ਕਰਨ ਵਾਸਤੇ ਆਏ, ਸਾਡੇ ਦਰਵਾਜ਼ੇ